ਅਸੀਂ ਦੇਖਾਂ ਜੋਤੇ ਪਾਏ, ਅਸੀਂ ਦੇਖਾਂਗੇ ਬਾਬਾ ਜੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਲੱਖਾਂ ਕਾਸ ਲੱਖਾਂ ਬਥਾ, ਮੈਂ ਨਹੀਂ ਜਾ ਸਕਦਾ ਮੇਰੇ ਪੁੱਤਰ ਹੁੰਦਾ ਹੈ ਫੇਰ ਦੁਰਾਏ ਦਸਤਗੀਰ, ਅਸੀਂ ਵੀ ਵੇਖਾਂ ਜੋਤੇ ਪਾਈ ਨਾਲ ਮਹਿਤਾ ਬੇਟਾ ਪੀਰ ਦਾ ਅੱਖੀ ਮੀਲ ਗਿਆ ਹਮਾਰੇ ਪੀਰ ਦੇ ਪੁੱਤਰ ਨੂੰ ਬਾਬਾ ਨਾਨਕ ਲੈ ਗਿਆ ਉੱਪਰ ਕਾਸ ਵਿੱਚ ਪੁੱਛੇ ਪੀਰ ਤਕਰਾਰ ਕਰ ਇਹ ਦੁਖੀ ਵੱਡਾ ਅਰਾਈ ਇੱਥੇ ਵਿੱਚ ਬਗਦਾਰ ਦੇ ਵੱਡੀ ਕਰਾਮਾਤ ਦਿਖਲਾਈ ਲੱਖ ਆਕਾਸ ਪਤਾਲ ਲੱਖ ਉੜਕ ਭਾਲੀ ਖਬਰ ਸੁਣਾਈ ਫੇਰ ਦੁਰਾਇਨ ਦਸਤਗੀਰ ਅਸੀਂ ਵੀ ਵੇਖਾਂ ਜੋਤੇ ਪਾਈ ਨਾ ਲੀਤਾ ਬੇਟਾ ਪੀਤਾ ਅੱਖੀ ਮਿਟ ਗਿਆ ਹਵਾਈ ਲੱਖ ਆਕਾਸ ਪਤਾਲ ਲੱਖ ਅੱਖ ਬਾਬੇ ਪੁੱਛ ਸਭ ਦਿਖਲਾਇਆ ਐਸੀ ਕਲਾ ਬਤਾਈ ਬਾਬੇ ਨਾਨਕ ਨੇ ਉਹਨੇ ਲੱਖਾਂ ਆਕਾਸ ਦੇ ਲੱਖਾਂ ਪਤਾਲ ਬਾਬੇ ਨਾਨਕ ਦੇ ਬਾਬਾ ਜੀ ਨੇ ਉਸ ਪੁੱਤਰ ਨੂੰ ਪੀਰ ਦੇ ਪੁੱਤਰ ਨੂੰ ਦਿਖਾਤਾ ਪੁੱਤਰ ਕਹਿੰਦੇ ਬਾਬਾ ਜੀ ਤੁਸੀਂ ਸੱਚ ਕਹਿੰਦੇ ਹੋ ਲੱਖਾਂ ਆਕਾਸ ਲੱਖਾਂ ਪਤਾਲ ਮੈਂ ਥੱਕ ਗਿਆ ਬਾਬਾ ਜੀ ਕੀ ਆ ਗਿਆ ਬੇਟਾ ਇੱਥੇ ਕੋਈ ਨਾ ਕੋਈ ਨਿਸ਼ਾਨੀ ਦਾ ਲੈ ਕੇ ਦਰਗਾਹ ਤੇਰਾ ਪਿਓ ਤੇਰਾ ਪਿਤਾ ਕਿਸ ਤਰ੍ਹਾਂ ਮੰਨੇ ਇਸ ਤਰ੍ਹਾਂ ਸਿਵਰਤਾਂ ਜੁੜੀਆਂ ਜਾਣ ਦਰਗਾਹ ਇੱਕ ਥਾਂ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਦੀ ਤੁਰ ਲੱਗੀ ਲਈ ਹੈ ਧੰਨ ਗੁਰੂ ਨਾਨਕ ਦੇ ਜਾਇਆ ਹੋਇਆ ਬਾਬੇ ਨੇ ਆਖਿਆ ਵੀ ਬਹਿ ਜਾਣ ਇੱਥੇ ਪ੍ਰਸ਼ਾਦ ਲੈ ਕੇ ਜਾਂਦੇ ਹਾਂ ਪ੍ਰਸ਼ਾਦੀ ਦੇਖ ਲੈ ਕੇ ਜਾਂਦੇ ਲੱਖ ਆਸ ਪਤਾਲ ਲੱਖ ਲੱਖ ਪੁੱਛ ਸਭ ਦੇਖਲਾਚਕੌਲ ਪ੍ਰਸ਼ਾਦ ਦਾ ਸਮਾਪਤੀ ਹੋਈ ਪ੍ਰੋਦੀ ਪਰ ਕਚਕੌਲ ਕਚਕੌਲ ਦਾ ਮਤਲਬ ਕੱਚਾ ਕੱਚਾ ਪਰ ਕਚਕੌਲ ਪ੍ਰਸ਼ਾਦ ਦਾ ਧਰੋ ਪਤਾ ਨੂੰ ਨਹੀਂ ਕਰਾਈ ਜ਼ਹਿਰ ਕਲਾ ਚੰਗੇ ਚੰਗਾ ਕਿਹੜਾ ਪ੍ਰਸ਼ਾਦੀ ਦੇਖ ਲੈ ਕੇ ਗਰਮ ਗਰਮ ਮੇਰੇ ਬਾਬਾ ਨਾਨਕ ਅਤੇ ਪੀਰ ਦਾ ਪੁੱਤਰ ਆਵੇ ਥੰਡੇ ਟਿਕਾਣੇ 'ਤੇ ਅਤੇ ਪੀਰ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੀਰ ਦੇ ਪੁੱਤਰ ਨੇ ਆਖਿਆ ਪੀਰ ਜੀ ਇਹ ਤਾਂ ਅਕਾਲ ਪੁਰਖ ਦਾ ਰੂਪ ਹੈ ਆਪ ਨਾਰਾਇਣ ਕਲਾ ਦਾ ਅਰਜਨ ਮੈਂ ਪ੍ਰਯੋਗ ਇਹ ਤਾਂ ਅਕਾਲ ਪ੍ਰਭਾਵ ਜਿਸ ਦਰਗਾਹ 'ਚ ਗਾਇਆ ਉੱਥੇ ਹੀ ਗੁਰੂ ਨਾਨਕ ਗੁਰੂ ਨਾਨਕ ਤੇਰੀ ਜੈ ਹੋਵੇ ਜਿਨ੍ਹਾਂ ਦੇ ਪੱਥਰ ਹੱਥ ਸਨ ਜਕੜੇ ਹੋਏ ਉਹਨਾਂ ਦੀ ਮਾਂ ਰਾਣੀ ਨਿਗਾਹ ਕੀਤੀ ਉਹ ਥੱਲੇ ਹੋ ਗਏ ਸਾਰਿਆਂ ਨੂੰ ਉਪਦੇਸ਼ ਕੀਤਾ ਕਿ ਸੱਚੇ ਪਾਤਸ਼ਾਹ ਬਖਸ਼ ਲਓ ਸਾਨੂੰ ਸਾਰਿਆਂ ਨੂੰ ਮਾਂ ਰਾਣੀ ਨੂੰ ਬਖਸ਼ਿਆ ਅਤੇ ਤੁਹਾਨੂੰ ਪਤਾ ਨਹੀਂ ਕਰਾਈ ਜ਼ਾਹਿਰ ਕਰਵਾਉਣਾ ਚਾਹੁੰਦੇ ਹੈ ਐਸਾ ਗੁਰੂ ਨਾਨਕ ਜਿਹਦੇ ਦਰ 'ਤੇ ਅੱਜ ਬੈਠੇ ਹੋ ਅੱਜ ਅਸੀਂ ਬਖਸ਼ਾਂ ਸੱਚੇ ਪਾਤਸ਼ਾਹ ਸਾਡੇ ਦੀ ਕਿਰਪਾ ਬਖਸ਼ਿਸ਼ ਕਰੋ ਆਪਣੇ ਚਰਨਾਂ ਦੀ ਟੁੱਟੀ ਲੱਖਾਂ ਪਤਾਲ ਹਨ ਤੇਰਾ ਅੰਤ ਨਹੀਂ ਪਾ ਸਕਦਾ ਇਹ ਬਾਬਾ ਨਾਨਕ
ਵੈਸ਼ਨਵ ਸਾਰੇ ਅਰਦਾਸ ਕਰੋ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਮਹਾਰਾਜ ਸੱਚੇ ਪਾਤਸ਼ਾਹ ਜੀ ਪਿਛਲੇ ਗੁਨਾਹ ਬਖਸ਼ੋ ਲਿਖੇ ਕਟੁਨਾ ਛੁੱਟੇ ਕਿੰਨ ਕਿੰਨ ਕੁੰਡਨਹਾਰ ਬਖਸ਼ਣਹਾਰਾ ਬਖਸ਼ੋ ਨਾਨਕ ਮਹਾਰਾਜ ਦੋ ਚਾਰ ਮਿੰਟ ਬੋਲੀਏ ਗੁਰੂ ਨਾਨਕ ਦਰੇ ਸਮਦੇਨਾ ਮੇਰਾ ਮਨ ਆਏ ਜਨ ਪਾਰੇ ਉਪਕਾਰੀ ਆਏ ਜਨ ਪਾਰੇ ਉਪਕਾਰੀ ਆਏ ਜਨ ਪਾਰੇ ਉਪਕਾਰੀ ਆਏ
ਕਾਲੀ ਜਿਲਣਾ ਆਇਆ ਗੁਰਮੁਖ ਪਾਰੀ ਮਨਕਾਰੀ ਜਿਲਣਾ ਆਇਆ ਗੁਰਮੁਖ ਸੁਖਪਤ ਪਾਈ ਆਪ ਕੋ ਆਇਆ ਗੁਰਮੁਖ ਸਾਖੀ ਸ਼ਬਦ ਸਿੱਖ ਸੁਣਾਇਆ ਗੁਰੂ ਸ਼ਬਦ ਵਿਚਾਰ ਸੱਚ ਕਮਾਇਆ ਸੱਚ ਦੇਵੋ ਸੱਚ ਸੱਚ ਸੁਹਾਇਆ ਪਰਿ ਉਪਕਾਰੀ ਕੇਸਾ ਕਾ ਕਰ ਚਰ ਗੁਲਾਬਾ ਚਰਨ ਧੂਲ ਮੁਕਲਾਈ ਜਨਮ ਮਰਨ ਦੋਹੋਂ ਮੈਂ ਨਾਹੀ ਜਨ ਪਰਿ ਉਪਕਾਰੀਆ ਜੀ ਦਾਨ ਦੇ ਭਗਤੀ ਲਾਇ ਹਸੋ ਨੈਣ ਮਿਲਾਇ ਸੱਚਾਈ ਸੱਚੀ ਪਾਤਸ਼ਾਹੀ ਸੱਚੇ ਸਿਰ ਤੀਰਾਂ ਤੇ ਸੱਚਾ ਸਿਰ ਸੱਚੀ ਵਡਿਆਈ ਜਿਸ ਕੇ ਸਿਰ ਤਿਰ ਜਾਤੇ ਪੱਖਾ ਫੇਰੀ ਪਾਣੀ ਟੋਵਾ ਹਰ ਜਨ ਕੇ ਪੀਸਰ ਪੀਸ ਕਮਾਵਾ ਨਾਨਕ ਕੀ ਕਿਰਪਾ ਸਭ ਲੰਬੀ ਤੇਰੇ ਜਨ ਦੇਖਣ ਪਾਵਾ ਪਰਿ ਉਪਕਾਰੀ ਆਪਣਾ ਬਿੰਦ ਰੱਖਿਆ ਪਰਮੇਸ਼ਰ
ਨਾਨਕ ਨਾਮ ਧਿਆਇਆ ਤੇਰੀ ਜੈ ਜੈ ਦੇ
தானகுரு நான் தானகுரு நான் தானகுரு நான் தானகுரு நான் தானகுரு நான் வல்லே